Yeah, come in, come in. बैठो। थैंक यू सर। सॉरीयां तो वैसे तुहाडे वाल तीन बनदियां तुहानू पता, एक कल ना आउण दी, एक अज लेट आउण दी, ते तीसरी आ निछ मारन दी। पर सर कल तो मैं आई सी, पर मेन गेट बंद सी सर, मैं वापस चली गई। मेन गेट बंद, ये किवें हो सकदा? किन्ने बजे आए सी? शामी 7 बजे सर। शामी 7 बजे? बड़े में लेना आए सी शामी 7 बजे? ਇਹ ਸੈਂਟਰ ਦਿਨੇ ਲੱਗਦਾ ਕਿ ਰਾਤ ਨੂੰ ਲੱਗਦਾ? ਓਹੋ, ਇਹ ਗੱਲ ਤੇ ਮੈਂ ਘਰ ਜਾ ਕੇ ਸੋਚੀ ਸਰ। ਮੈਂ ਸੋਚਿਆ ਕਿ ਨਿੰਮੀ, ਹੋ ਸਕਦਾ ਸਰ ਨੇ ਤੈਨੂੰ ਸਵੇਰੇ 7 ਵਜੇ ਬੁਲਾਇਆ ਹੋਵੇ, ਇਸ ਲਈ ਮੈਂ ਅੱਜ ਆ ਗਈ ਸਰ। ਸ਼ੁਕਰ ਹੈ, ਸੋਚਿਆ ਤੇ ਸਹੀ ਘਰ ਜਾ ਕੇ। ਵੈਸੇ ਅੱਜ ਵੀ ਕਿਹੜਾ ਟਾਈਮ ਸਿਰ ਆ ਗਏ ਹੋ, ਅੱਜ ਵੀ ਲੇਟ ਹੋ ਤੁਸੀਂ। ਸੌਰੀ ਸਰ, ਐਕਚੁਅਲੀ ਯੂ ਨੋ ਵਾਟ ਹੈਪਨਡ, ਆਈ ਵੋਕ ਅਪ ਰੀਅਲੀ ਅਰਲੀ ਇਨ ਦ ਮਾਰਨਿੰਗ ਸਰ, ਬਟ ਯੂ ਨੋ ਵਾਟ ਹੈਪਨਡ, ਦੇਰ ਵਾਸ ਅ ਪਾਵਰ ਕਟ। And you know how difficult it is to work in the power cut, sir. And then I started cooking breakfast, sir. But the gas got over. And then I had only bread for my breakfast. And then I came running down the stairs, sir. I took an auto. But the auto got punctured on the way, sir. And then I took another auto. And that auto was so bad, so bad. Ek minute. Dasso, naukri aise tusi karni hai ki auto wale ne karni hai? Tell me. Bas auto wale karke late ho gayi, sir. Sorry, sir. ਕਿੰਨੀ ਵਾਰੀ ਸੌਰੀ ਕਹੋਗੇ? ਕਿਹੜੀ ਕਿਹੜੀ ਗੱਲ ਦੀ ਸੌਰੀ ਕਹੋਗੇ ਤੁਸੀਂ? ਗੱਲ ਸੌਰੀ ਦੀ ਨਹੀਂ ਹੈ, ਤੁਹਾਨੂੰ ਪਤਾ ਤੁਹਾਨੂੰ ਇੱਥੇ ਐਜ਼ ਅ ਟੀਚਰ ਨਵੀਂ ਨਵੀਂ ਨੌਕਰੀ ਮਿਲੀ ਹੈ। ਮੈਂ ਕੱਲ ਮੀਟਿੰਗਾਂ ਛੱਡ ਕੇ ਖੁਦ ਬੱਚਿਆਂ ਨੂੰ ਪੜਾਉਂਦਾ ਰਿਹਾ। ਪੜਾਉਣਾ ਤੁਹਾਨੂੰ ਚਾਹੀਦਾ ਸੀ, ਮੈਨੂੰ ਪੜਾਉਣਾ ਪਿਆ। ਦਿਸ ਇਜ਼ ਨਾਟ ਸਮਥਿੰਗ ਗੁੱਡ, ਯੂ ਨੋ। ਸੌਰੀ ਸਰ, ਅੱਗੇ ਤੋਂ ਇਦਾਂ ਨਹੀਂ ਹੋਏਗਾ ਸਰ, ਪਲੀਜ਼ ਸਰ। ਆਮ ਸੌਰੀ ਸਰ, ਦੁਬਾਰਾ ਇਦਾਂ ਨਹੀਂ ਹੋਏਗਾ ਸਰ, ਪਲੀਜ਼ ਸਰ, ਪਲੀਜ਼ ਪਲੀਜ਼ ਸਰ। ਯਾਰ ਬਸ ਬਸ, ਇੱਕ ਤੇ ਨਾ ਇਹ ਜਿਹੜੀ ਆ ਜਨਾਨੀਆਂ ਕੋਲ ਸੌਰੀ ਤੇ ਪਲੀਜ਼ ਹੁੰਦੀ ਹੈ ਨਾ, ਬੰਦੇ ਨੂੰ ਭਾਵੇਂ ਕਤਲ ਕਰ ਦੇਣ, ਜੱਜ ਵੀ ਅੱਧੀ ਸਜ਼ਾ ਵੈਸੇ ਹੀ ਮਾਫ ਕਰ ਦਿੰਦਾ ਸੌਰੀ ਤੇ ਪਲੀਜ਼ ਸੁਣ। ਬਹੁਤ ਵੈਸੇ ਨਾ ਤੁਹਾਡੀ ਸੌਰੀ ਤੇ ਪਲੀਜ਼ ਨੇ ਦਿਮਾਗ ਖਰਾਬ ਕਰਤਾ ਹੋਇਆ। ਐਨੀਵੇਜ਼, ਛੱਡੋ, ਹੁਣ ਇੱਦਾਂ ਕਰੋ, ਤੁਹਾਨੂੰ ਮੈਂ ਕਲਾਸ ਛੱਡ ਕੇ ਆਉਣਾ, ਅੱਜ ਤੋਂ ਬੱਚਿਆਂ ਨੂੰ ਪੜਾਉਣਾ ਸ਼ੁਰੂ ਕਰ। ਆਓ ਜੀ। ਯੈਸ ਸਰ। ਐਂਡ ਵਨ ਥਿੰਗ, ਉੱਥੇ ਸਟੂਡੈਂਟਸ ਨਾ ਥੋੜਾ ਪਿਆਰ ਨਾਲ ਪੇਸ਼ ਆਉਣਾ, ਇਹਨਾਂ ਦੇ ਸਿਰ ਤੇ ਸੈਂਟਰ ਚੱਲਦਾ ਆਪਣਾ ਸਾਰਾ, ਠੀਕ ਹੈ? ਯੈਸ ਸਰ। ਲਓ ਜੀ, ਮੈਨੂੰ ਯਕੀਨ ਹੋ ਗਿਆ ਤੁਸੀਂ ਸਟੂਡੈਂਟਸ ਨਾਲ ਪਿਆਰ ਨਾਲ ਪੇਸ਼ ਆਓਗੇ। ਸਰ। ਹਾਂਜੀ। ਕਲਾਸ ਚ ਚੱਲ ਰਹੀ ਹੈ? ਹਾਂਜੀ, ਬਿਲਕੁਲ ਬਿਲਕੁਲ, ਆਓ ਆ ਜਾਓ। Hello students, morning, sir. Very good morning. Baitho baitho baitho. Thank you, sir. 4-8-8? Yes sir. Matlab 8-8? Angrezi 8-8? Come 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 forward. A ne Nimmi ma'am, tuhade nave teacher. Hello ma'am. Hello. Aaj to tuhanu eh padhaya karange, theek hai? Okay. Okay sir. So chalo ma'am, tusi charge lo, main chalda fir. Excuse me sir. Sir. ਸਰ ਪਲੀਜ਼, ਅੱਜ ਦੀ ਕਲਾਸ ਤੁਸੀਂ ਲਾ ਦਿਓ, ਤੁਹਾਡੀ ਲਗਾਈ ਕਲਾਸ 'ਚ ਸਮਝ ਬੜਾ ਆਉਂਦਾ, ਨਾਲੇ ਮੈਡਮ ਤਾਂ ਹੈਗੀ ਆ ਪੂਰਾ ਮੈਨੂੰ ਸਮਝਾਉਣ ਲਈ। ਮੈਂ ਕਿਵੇਂ ਦੱਸਾਂ ਤੁਹਾਨੂੰ, ਮੇਰੇ ਤੇ ਆਪਣੇ 3:30 ਬੈਂਡ ਆਏ ਸੀ ਆਈਲੈਟਸ ਵਿੱਚੋਂ, ਅੱਜ ਤਾਂ ਸੋਮਵਾਰ ਦੀ ਹੈ, ਸਮਾਂ ਨਹੀਂ ਹੈ ਤਾਂ ਪੜ੍ਹਾਉਣਾ ਹੀ ਪੈਣਾ। ਓਕੇ, ਮੈਂ ਪੜ੍ਹਾਵਾਂਗਾ ਤੁਹਾਨੂੰ, ਠੀਕ ਹੈ? ਓਕੇ ਸਰ, ਮੈਂ ਬਾਹਰ ਵੇਟ ਕਰ ਲੈਂਦੀ ਹਾਂ। ਨਹੀਂ ਨਹੀਂ ਨਹੀਂ, ਤੁਸੀਂ ਕਿਉਂ ਜਾਣਾ, ਤੁਸੀਂ ਵੀ ਪੜਾਓ, ਮੈਂ ਵੀ ਪੜਾਣਾ। ਜਦੋਂ ਬੱਚਿਆਂ ਨੂੰ ਦੋ ਟੀਚਰ ਰਲ ਕੇ ਪੜਾਣਗੇ ਨਾ ਜੀ, ਇੱਕੋ ਪੀਰੀਅਡ ਦੇ ਵਿੱਚ ਦੋ ਕਲਾਸਾਂ ਲੱਗ ਗਈਆਂ, ਡਬਲ ਫਾਇਦਾ। ਹਾਂਜੀ। ਓਕੇ, ਆਪਾਂ ਗੱਲ ਕਰਦੇ ਹਾਂ ਅੰਗਰੇਜ਼ੀ ਦੀ। ਅੰਗਰੇਜ਼ੀ ਨੂੰ ਅੰਗਰੇਜ਼ਾਂ ਨੇ 4 ਹਿੱਸਿਆਂ ਦੇ ਵਿੱਚ ਵੰਡ ਦਿੱਤਾ। ਹਾਂਜੀ ਹਾਂਜੀ। ਪਹਿਲੇ 2 ਹਿੱਸੇ ਸਪੀਕਿੰਗ ਤੇ ਰੀਡਿੰਗ। ਓ ਯੈਸ, ਰੀਡਿੰਗ, ਸਪੀਕਿੰਗ ਐਂਡ ਰੀਡਿੰਗ। ਤੇ ਇਹਦੇ ਬਾਰੇ ਮੈਂ ਚਾਹਾਂਗਾ ਕਿ ਤੁਹਾਨੂੰ ਨਿੰਮੀ ਮੈਮ ਥੋੜਾ ਵਿਸਥਾਰ ਨਾਲ ਅੱਜ ਦੱਸਣ, ਸਪੀਕਿੰਗ ਤੇ ਰੀਡਿੰਗ ਬਾਰੇ। ਆਲ ਯੂਅਰਸ। ਥੈਂਕ ਯੂ ਸਰ। ਹੈਲੋ ਸਟੂਡੈਂਟਸ, ਹੈਲੋ ਮੈਮ, ਆਈ ਐਮ ਨਿੰਮੀ ਐਂਡ ਆਈ ਐਮ ਹੇਅਰ ਟੂ ਟੀਚ ਯੂ ਆਲ ਹਾਊ ਟੂ ਕਲੀਅਰ ਯੂਅਰ ਆਈਲਸ ਐਗਜ਼ਾਮ, ਐਂਡ ਆਈ ਨੋ ਯੂ ਆਲ ਮਸਟ ਬੀ
because you do not know English. But don't worry. You don't have to worry about the bands. Forget the bands. What you have to do is fall in love with English. Because if you love English, then English will also love you. Like Mr. Bachchan said, you can eat English, you can drink English, you can sleep English, talk English, walk English. But you know what I say? You can also dream English. So don't worry and be happy. We will start our class from tomorrow, okay? Okay. Anjay! देखे मैडम दा जलवा लव इंग्लिश लव तो बहुत चंगी तरह समझ आउंदा होना तुहानूं बड़े शैतान चलो हुण किसे बच्चे दा कोई क्वेश्चन होवे ते मैनूं पूछ सकदा फिर मैं जाने यस सर ओ यस पूछो जी गुड मॉर्निंग सर फर्स्ट ऑफ ऑल माय क्वेश्चन इज व्हाट इज द टोटल लेंथ ऑफ ऑल दिस टेस्ट इन एग्जामिनेशन सेंटर हुण इहदा की मतलब हुंदा है बड़ा औखा जिहा सवाल पूछ लिया अब इहदा आंसर मैं दे सकदा पर मैं देना नहीं मैं चाहना कि तुहाडे विचों कोई स्टूडेंट इहदा जवाब देवे वैसे सवाल बहुत अच्छा पूछे तेरे 6 to 8 बैंड पक्के लगा लै मेरे को हुणे मैं चाहना तुहाडे चों कोई आंसर देगा ना मैनूं उस बच्चे की काबिलियत का भी पता लग जाएगा कि किड्डा सोहना आंसर दिता अंदाजा ला लेंगे इहदे किन्ने क बैंड आने कौन आंसर देगा कौन ओ यस जैसे तुसीं आंसर दिओ ਸਰ ਉਹਨਾਂ ਦੇ ਮੁਤਾਬਿਕ ਉਹਨਾਂ ਨੇ ਇਹੀ ਪੁੱਛਿਆ ਵੀ ਸਾਰੇ ਪੇਪਰਾਂ ਦਾ ਕੁੱਲ ਸਮਾਂ ਕਿੰਨਾ ਜੀ ਤੇ ਉਹ ਪੇਪਰ ਮੈਂ ਪਹਿਲਾਂ ਵੀ ਦਿੱਤੇ ਨੇ ਜੀ ਮੇਰੇ ਹਿਸਾਬ ਨਾਲ ਸਰ 3 ਘੰਟੇ ਦਾ ਪੇਪਰ ਤਾਂ ਹੈਗਾ ਜੀ ਅੱਛਾ ਇਹ ਕੁਐਸਚਨ ਪੁੱਛਿਆ ਸੀ ਇਹਨੇ ਓਕੇ ਇਹੀ ਕੁਐਸਚਨ ਪੁੱਛਿਆ ਸੀ ਇਹਨੇ ਪਹਿਲੀ ਗੱਲ ਤਾਂ ਕੁਐਸਚਨ ਸਮਝਣਾ ਬੜਾ ਔਖਾ ਕੰਮ ਸੀ ਤੁਸੀਂ ਸਮਝ ਬਹਿ ਜਾਓ ਕੋਈ ਨਹੀਂ ਹਾਂਜੀ ਹਾਂਜੀ ਠੀਕ ਹੈ ਸਰ ਦੇਖੋ ਜੀ ਇਹਦਾ ਹੁਣ ਆਂਸਰ ਐਕਸਪਲੇਨ ਮੈਂ ਕਰ ਦਿੰਦਾ ਇਹ ਤੁਹਾਨੂੰ 4 ਪੇਪਰ ਹੋਣੇ ਟੋਟਲ 2.5 ਘੰਟੇ ਦੇ 3 ਤੇ ਉਦੋਂ ਬਾਅਦ ਅੱਧੇ ਘੰਟੇ ਦਾ ਇੱਕ ਹੋਰ ਪੇਪਰ ठीक है कि नहीं ठीक है जी वेरी इंटेलिजेंट बैठ थैंक यू सर हां जी और किसी का क्वेश्चन सर हाउ मेनी कंट्रीज यू हैव विजिटेड टिल नाउ बहुत कंट्रीज ने दुनिया दे विच एनिया कंट्रीयां ने मुकदियां नहीं मतलब काफी कंट्रीयां ते बढ़िया सोनिया कंट्रीयां ते एक कंट्री कनाडा भी है बड़ी सोनी कंट्री है वो समझो पंजाब भी है दूजा हां जी बैठ जाओ ਪਰ ਸਰ ਤੁਸੀਂ ਕਿਹੜੇ ਕਿਹੜੇ ਦੇਸ਼ ਘੁੰਮੇ ਹੋ ਮੈਂ ਤੇ ਮਤਲਬ ਕੋਈ ਦੇਸ਼ ਮਸਾਂ ਹੀ ਹੈ ਜਿਹੜਾ ਨਾ ਘੁੰਮਿਆ ਹੋਵੇ ਕੀ ਬਾਤ ਹੈ ਸਰ ਮਤਲਬ 4-5 ਮੇਰੇ ਪਾਸਪੋਰਟ ਭਰੇ ਹੋਏ ਨੇ ਉਹਨੀ ਕਿਸੇ ਦੀ ਵਿਆਹ ਦੀ ਐਲਬਮ ਨਹੀਂ ਭਰੀ ਹੁੰਦੀ ਜਿੰਨੇ ਮੇਰੇ ਪਾਸਪੋਰਟ ਭਰੇ ਹੋਏ ਨੇ ਓਕੇ ਥੈਂਕ ਯੂ ਸਟੂਡੈਂਟਸ ਟੇਕ ਕੇਅਰ ਬਾਏ ਚਲੀ ਆਪਾਂ ਕਾਫੀ ਦਾ ਕੱਪ ਹੀ ਆਫਿਸ ਬੈਠ ਆ ਜਾਓ ਬਾਏ ਬਾਏ ਸਭ ਤੋਂ ਪਹਿਲਾਂ ਤਾਂ ਆਪਣੀ ਇਹ ਜੁੱਤੀ ਬਦਲੋ ਜਿਹੜੀ ਪਤਾ ਨਹੀਂ ਕਿੱਥੇ ਤਿਲਕ ਜਾਂਦੀ ਹੈ ਕਿਉਂ ਕੀ ਹੋਇਆ ਸਰ ਕੀ ਲੋੜ ਸੀ ਉਹਦੇ ਨਾਲ ਇੰਨੇ ਪਿਆਰ ਨਾਲ ਪੇਸ਼ ਆਉਣ ਦੀ ਸਰ ਯੂ ਓਨਲੀ ਟੋਲਡ ਮੀ ਦੈਟ ਆਈ ਹੈਵ ਟੂ ਬੀ ਗੁੱਡ ਟੂ ਦ ਸਟੂਡੈਂਟਸ ਸਰ ਆਈ ਵਾਸ ਜਸਟ ਟ੍ਰਾਈਂਗ ਟੂ ਬੀ ਫ੍ਰੈਂਡਲੀ ਵਿਦ ਥੈਮ ਸਰ ਸੋ ਦੈਟ ਦੇ ਕੈਨ ਅੰਡਰਸਟੈਂਡ ਵਾਟ ਆਈ ਐਮ ਟ੍ਰਾਈਂਗ ਟੂ ਟੀਚ ਇੱਕ ਮਿੰਟ ਇੱਕ ਮਿੰਟ ਅੰਗਰੇਜ਼ੀ ਸਿਰਫ ਕਲਾਸ ਹੀ ਬੋਲਣੀ ਹੈ ਇੱਥੇ ਆਪਾਂ ਆਪਣੀ ਮਾਂ ਬੋਲੀ ਪੰਜਾਬੀ ਚ ਗੱਲ ਕਰਨੀ ਹੈ ਹਾਂ ਓਕੇ ਸਰ ਆਈ ਮੀਨ ਠੀਕ ਹੈ ਸਰ ਸਰ ਤੁਸੀਂ ਆਪੇ ਤਾਂ ਕਿਹਾ ਸੀਗਾ ਕਿ ਬੱਚਿਆਂ ਨਾਲ ਪਿਆਰ ਨਾਲ ਪੇਸ਼ ਆਉਣਾ ਮੈਂ ਪਿਆਰ ਨਾਲ ਪੇਸ਼ ਆਉਣ ਨੂੰ ਕਿਹਾ ਸੀ ਪਿਆਰ ਦੀਆਂ ਪੀਂਘਾਂ ਪਾਉਣ ਵਾਸਤੇ ਨਹੀਂ ਸੀ ਕਿਹਾ ਤੁਹਾਨੂੰ ਕੀ ਮਤਲਬ ਸਰ ਮਤਲਬ ਇਹ ਹੈ ਕਿ ਕੱਲ ਤੋਂ ਕਲਾਸ ਮੈਂ ਆਪ ਲਿਆ ਕਰਾਂਗਾ ਤੁਸੀਂ ਜਾ ਸਕਦੇ ਹੋ ਓਕੇ ਸਰ ਮੈਂ ਜਾਵਾਂ ਸਰ ਇੱਕ ਸਕਿੰਟ ਹੈਲੋ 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 ਇਧਰ ਆ ਇੰਨਾ ਸੀਰੀਅਸਲੀ ਨਹੀਂ ਲਈਦਾ ਹੁੰਦਾ ਮੈਂ ਦਿਲੋਂ ਨਹੀਂ ਕਿਹਾ ਮੈਂ ਉਤੋਂ ਕਿਹਾ ਜਾਣ ਨੂੰ ਓਕੇ ਸਰ ਕਲਾਸ ਤੁਸੀਂ ਹੀ ਲੈਣੀ ਹੈ ਜੀ ਸਰ ਬਟ ਥੋੜਾ ਧਿਆਨ ਰੱਖਿਆ ਕਰੋ ਖਾਸ ਤੌਰ ਤੇ ਤਿਲਕਣ ਲੱਗਿਆਂ ਉਦੋਂ ਤਿਲਕਣਾ ਜਦੋਂ ਕਿਤੇ ਮੈਂ ਨੇੜੇ ਤੇੜੇ ਹੋਵਾਂ ਕੀ ਮਤਲਬ ਸਰ ਆਹੋ ਓ ਓਕੇ ਸਰ ਠੀਕ ਹੈ ਸਰ ਜਾਵਾਂ ਸਰ ਬਾਏ ਬਾਏ ਸਰ ਥੈਂਕ ਯੂ ਸਰ ਸੀ ਯੂ ਸਰ ਅੰਗਰੇਜ਼ੀ
ਦਾ ਵੀ ਪੰਗਾ ਹੀ ਹੈ। ਜੇ ਕਿਤੇ ਮੈਨੂੰ ਅੰਗਰੇਜ਼ੀ ਆਉਂਦੀ ਹੁੰਦੀ ਹੈ ਤੇ ਮੈਂ ਕੱਢ ਦੇਣੀ ਸੀ। ਬਾਈ ਗੋਡ, ਉੱਤੋਂ ਆਈਲੈਟਸ ਪੜ੍ਹਾਉਣ ਦਾ ਪੰਗਾ ਲੈ ਲਿਆ। ਕਾਸ਼ ਕਿਤੇ ਮੇਰਾ ਵੀ ਬਾਹਰ ਦਾ ਵੀਜ਼ਾ ਵੂਜ਼ਾ ਲੱਗ ਜੇ। ਬਾਹਰ ਇੰਗਲਿਸ਼ ਸਪੀਕਿੰਗ ਕੋਰਸ ਕਰਾਵਾਂ, ਮੈਂ ਫੇਰ ਨਹੀਂ ਮੰਨਦਾ ਕਿਸੇ ਨੂੰ।